ਬੰਦ ਹੋ ਗਈ ਸੀ ਜੀ, ਬਟਨ ਦੱਬਿਆ ਗਿਆ, ਪਰ ਅਸੀਂ ਬ੍ਰੌਡਕਾਸਟਿੰਗ ਦੁਆਰਾ ਸ਼ੁਰੂ ਕਰ ਦਿੱਤੀ ਹੈ। ਤੇ ਕਿਉਂਕਿ ਹੋ ਸਕਦਾ ਹੈ ਬ੍ਰੈਂਡ ਨਿਊ ਫਾਈਲ ਚੱਲਦੀ ਹੈ, ਕਿਰਪਾ ਕਰਕੇ ਪਿਛਲੇ ਸੈਕਸ਼ਨ ਦੇ ਨਾਲ ਇਹਨੂੰ ਕਨੈਕਟ ਕਰ ਲਿਆ ਜੀ। ਇਹ ਤਾਂ ਸੀਗੀ ਮੋਪੋਲੋ ਐਪ ਬਾਰੇ ਗੱਲਬਾਤ, ਠੀਕ ਹੈ। ਹੁਣ ਜਿਹੜੇ ਲੇਟੈਸਟ ਰੇਟ ਫੋਰਕਾਸਟ ਕੀਤੇ ਜਾ ਰਹੇ ਆ ਮੇਜਰ 6 ਬੈਂਕਾਂ ਵੱਲੋਂ, BMO, CIBC, ਨੈਸ਼ਨਲ ਬੈਂਕ ਆਫ ਕੈਨੇਡਾ, RBC, ਸਕੋਸ਼ੀਆ ਐਂਡ TD, ਇਹ ਐਕਸਪੈਕਟ ਕਰਦੇ ਆ ਕਿ ਟਾਰਗੇਟ ਰੇਟ 2022 ਦੇ ਵਿੱਚ ਜਿਹੜਾ 3.75 ਹੋਏਗਾ। ਟਾਰਗੇਟ ਰੇਟ ਹੋਈ ਓਵਰਨਾਈਟ ਲੈਂਡਿੰਗ ਰੇਟ 3.75, 3.75, 4%, 3.75, 4%। RBC ਤੇ TD ਕਹਿੰਦੇ ਆ ਜੀ 4% ਹੋਊਗਾ, 50 ਬੇਸਿਸ ਪੁਆਇੰਟ ਇਨਕਰੀਜ਼। ਤੇ ਦੂਸਰੇ ਪਾਸੇ ਉਹ ਕਹਿੰਦੇ ਆ ਜੀ BMO, CIBC ਤੇ NBC, ਸਕੋਸ਼ੀਆ ਕਹਿੰਦੇ 3.75 ਹੋਏਗਾ ਵਿਦ 25 ਬੇਸਿਸ ਪੁਆਇੰਟ ਦੇ ਨਾਲ। 2023 ਦੇ ਵਿੱਚ ਵੀ ਕਹਿੰਦੇ ਆ 3.75 ਰਹੂਗਾ। NBC ਕਹਿੰਦਾ ਜੀ ਘਟੂਗਾ 25 ਬੇਸਿਸ ਪੁਆਇੰਟ 3 ਤੇ ਆਊਗਾ, ਤੇ 3.75 RBC ਕਹਿੰਦੀ ਆਊਗਾ 2023 ਦੇ ਵਿੱਚ। ਇਹ ਜਿਹੜਾ ਡਾਟਾ ਤੁਹਾਡਾ ਲੇਟੈਸਟ ਸਾਡੇ ਕੋਲ ਅਵੇਲੇਬਲ ਹੈ ਇਸ ਵਕਤ। ਕੈਨੇਡੀਅਨ ਮੌਰਗੇਜ ਟ੍ਰੈਂਡ ਦੀ ਰਿਪੋਰਟ ਹੁੰਦੀ ਹੈ ਜੀ, ਬੜੀ ਕਾਮਯਾਬ ਹੁੰਦੀ ਹੈ, ਬੜੀ ਵਧੀਆ ਹੁੰਦੀ ਹੈ, ਤੇ ਅਸੀਂ ਇਸ 'ਤੇ ਬੜਾ ਯਕੀਨ ਕਰਦੇ ਹਾਂ ਕਿ ਇਹ ਚੰਗੀ ਜਾਊਗੀ। RBC ਦੀ ਜਿਹੜੀ ਇਕਨੋਮਿਕ ਰਿਪੋਰਟ ਸਾਡੇ ਕੋਲ ਆਉਂਦੀ ਰਹਿੰਦੀ ਹੈ, ਉਹਦੇ ਹਵਾਲੇ ਨਾਲ ਜੇ ਅਸੀਂ ਗੱਲ ਕਰੀਏ, ਕਹਿੰਦੇ ਆ ਜੀ ਪੋਸਟ ਲਾਕਡਾਊਨ ਇਕਨੋਮਿਕ ਮੋਮੈਂਟਮ ਫੇਡਸ ਵਿਦ ਦਾ ਸਮਰ, ਠੀਕ ਹੈ ਜੀ, ਖਤਮ ਹੋ ਗਿਆ। ਇਹ ਅਸੀਂ ਰਿਪੋਰਟ ਸ਼ਾਇਦ ਕੱਲ ਸ਼ੇਅਰ ਕੀਤੀ ਸੀਗੀ। ਉਹ ਕਹਿੰਦੇ ਸੀ, ਮੈਂ ਤੁਹਾਨੂੰ ਛੋਟਾ ਦੱਸ ਦਿੰਦਾ, Canadian GDP likely remained flat through July, ਠੀਕ ਹੈ ਜੀ। Narrowly improving on statistics Canada's advanced estimate of 0.1% decline. It ticked up in August but not by much, gaining 0.1%. Bank of Canada ਕਹਿੰਦਾ ਸੀ 0.1% ਥੱਲੇ ਜਾਊਗੀ, ਪਰ ਇਹ 1% ਉੱਪਰ ਚਲੀ ਗਈ, ਜ਼ਿਆਦਾ ਫਰਕ ਨਹੀਂ ਪਿਆ। ਉਹ ਕਹਿੰਦਾ ਜੀ ਨੈਕਸਟ ਵੀਕ ਜਿਹੜਾ ਡਾਟਾ ਵਾਚ ਕਰਨ ਵਾਲਾ ਹੋਏਗਾ ਜੀ, ਜੌਬ ਵੈਕੈਂਸੀ ਡਾਟਾ, ਉਹਦੇ ਨਾਲ ਪਤਾ ਲੱਗੂਗਾ ਕਿ ਕਿਹੜੇ ਪਾਸੇ ਨੂੰ ਦੁਨੀਆ ਘੁੰਮ ਰਹੀ ਹੈ। ਇਟ ਵਿਲ ਲਾਈਕਲੀ ਸ਼ੋ ਐਨ ਐਲੀਵੇਟਿਡ ਲੈਵਲ ਆਫ ਅਵੇਲੇਬਲ ਜੌਬ ਪੋਸਟਿੰਗਸ। ਉਮੀਦ ਕਰਦੇ ਆ ਕਿ ਜਿਹੜਾ ਅਗਲੇ ਵੀਕ ਡਾਟਾ ਰਿਲੀਜ਼ ਹੋਣਾ, ਉੱਥੇ ਜੌਬ ਪੋਸਟਿੰਗ ਜਿਹੜੀਆਂ ਜ਼ਿਆਦਾ ਹੋਣਗੀਆਂ। ਜਿਹੜਾ ਡਾਟਾ ਉਹ ਕਹਿੰਦੇ 60% ਹਾਇਰ ਹੈ ਪ੍ਰੀ ਪੈਂਡੈਮਿਕ ਲੈਵਲ ਤੋਂ। ਇਹ ਉਹਨਾਂ ਦੀ ਜਿਹੜੀ ਰਿਪੋਰਟ ਸੀਗੀ, ਜਿਹੜੀ ਅਸੀਂ ਕੱਲ੍ਹ ਵੀ ਸਾਂਝੀ ਕੀਤੀ ਸੀਗੀ, ਤੇ ਦੁਬਾਰਾ ਅੱਜ ਫਿਰ ਸਾਨੂੰ ਮੌਕਾ ਮਿਲਿਆ ਕਿਸੇ ਦੇ ਬਾਰੇ ਥੋੜ੍ਹੀ ਗੱਲ ਕਰ ਲਈਏ। ਕੈਨੇਡਾ ਦਾ ਜਿਹੜਾ ਕਹਿੰਦਾ ਜੀ ਨੈਟ ਜ਼ੀਰੋ ਇਲੈਕਟ੍ਰਿਸਿਟੀ ਕੋਈ ਬਿੱਲ ਆ, ਕਹਿੰਦੇ ਇਜ਼ ਕੈਨੇਡਾ ਰੈਡੀ ਟੂ ਮੀਟ 50% ਸਰਜ ਇਨ ਇਲੈਕਟ੍ਰਿਸਿਟੀ ਕੰਜ਼ੰਪਸ਼ਨ ਓਵਰ ਦਾ ਨੈਕਸਟ ਡੈਕੇਡ। ਉਹ ਕਹਿੰਦੇ ਇਟਸ ਅ ਟਾਲ ਆਰਡਰ, ਈਵਨ ਅਨਲਾਈਕਲੀ ਐਟ ਆਵਰ ਕਰੰਟ ਪੇਸ ਆਫ ਡਿਸੀਜਨ ਮੇਕਿੰਗ। ਐਡ ਟੂ ਇਟ ਅਨਦਰ ਕੰਪਲੈਕਸਿਟੀ, we have committed to a net zero grid by 2035. Yet natural gas continues to make a compelling economic and reliability argument. ਉਹਨੇ ਜਿਹੜੀ ਨੈਟ ਜ਼ੀਰੋ ਇਕੋਨਮੀ ਹੈਗੀ ਆ, ਉਹ ਕੀ ਹੈਗੀ ਆ, ਉਹ ਹੁਣ ਸਮਝਣ ਵਾਲੀ ਗੱਲ ਆ ਕਿ ਇਹ ਅਸੀਂ ਕਿੱਥੋਂ ਲੱਭੀਏ। ਤੁਹਾਡੇ ਨਾਲ ਗੱਲ ਕਰਦੇ ਕਰਦੇ ਮੈਂ ਗੂਗਲ ਦੇ ਉੱਤੇ ਇਹਨੂੰ ਸਰਚ ਕਰ ਰਿਹਾ। ਉਹ ਕਹਿੰਦੇ ਜੀ transition to a cleaner, prosperous economy needs to be both an immediate priority and a sustained effort over the years and decades ahead. ਇਹ ਹੈਗੀ ਜੀ canada.ca ਦੇ ਉੱਤੇ net zero emissions by 2050। ਇਹ net zero emission ਦੀ ਗੱਲ ਹੋ ਰਹੀ ਹੈ। net zero emission ਦੇ ਉੱਤੇ ਇਹ ਗੱਲ ਕਰਦੇ ਆ net zero economy ਕਿ ਅਸੀਂ ਤਿਆਰ ਹਾਂ। 50% ਸਰਜ ਇਨ ਇਲੈਕਟ੍ਰਿਸਿਟੀ ਕੰਜ਼ੰਪਸ਼ਨ ਹੋ ਰਹੀ ਹੈ। ਉਹ ਕਹਿੰਦੇ the situation has taken an urgent turn in Ontario, Canada's economic engine ਜਿਹਨੂੰ ਕਿਹਾ ਜਾਂਦਾ ਹੈ, which faces energy shortages as early as 2026 and must decide between various energy sources, including eliminating gas altogether from the grid. Other provinces will soon be asked to make variations of these tough and expensive decisions within the decade. If they get it wrong, Canada could suffer Europe's fate of a hobbled, energy insecure grid that leaves consumers with soaring bills. There is not a moment to lose, especially as the US and other competitors are eyeing rapid
decarbonization of their energy infrastructure in the aftermath of the energy crisis triggered by Russia. Canada shouldn't keep up. It shouldn't just keep up. It needs to accelerate the expansion of its electricity system or risk falling behind in a renewed net zero grid race. Here is a scale. On a scale ਦਿੱਤੀ ਹੈ ਜੀ, ਕੀ finding ਹੈਗੀ ਆ? Addition to Canada, grid should be predominantly wind and solar in the near term, but other sources have a role to play. And the policymakers will need to manage the cost of dealing with fluctuations in the wind and solar power by tapping into spectrum of options at our disposal. Natural gas can be unavoidable in the energy mix in the shorter to mid term. Keeping existing gas plants running at least through 2035 is likely the best way to meet near-term challenges as we handle a smooth transition to a net zero grid. ਇਹਦੇ ਬਾਰੇ ਸਾਨੂੰ ਥੋੜੀ ਜਾਣਕਾਰੀ ਹੋਰ ਲੱਭ ਕੇ ਲੈਣੀ ਹੋਣੀ ਪੈਣੀ ਹੈ। ਜੇ ਤੁਸੀਂ ਨੈਟ ਜ਼ੀਰੋ ਗ੍ਰਿਡ ਬਾਰੇ ਜਾਣਦੇ ਹੋ, ਤੁਹਾਡੇ ਨੌਲੇਜ ਹੈਗੀ ਆ, ਕਿਰਪਾ ਕਰਕੇ ਸਾਡੇ ਨਾਲ ਸ਼ੇਅਰ ਕਰੋ। ਇਹ ਕਿਹਾ ਜਾਂਦਾ ਹੈ ਕਿ ਜਿਹੜੇ ਇੰਪੈਕਟ ਆਫ ਕਲਾਈਮੇਟ ਚੇਂਜ ਹੋ ਰਹੇ ਆ, ਉਹਦੇ ਵਰਸਟ ਇਫੈਕਟ ਤੋਂ ਬਚਣ ਵਾਸਤੇ ਗਵਰਨਮੈਂਟ ਜਿਹੜੀਆਂ ਨੇ ਉਹ ਸਾਰੀਆਂ ਨੈਟ ਜ਼ੀਰੋ ਐਮਿਸ਼ਨ ਬਾਈ 2050 ਨੂੰ ਕਮਿਟ ਕਰ ਰਹੀਆਂ। This goal will require support and engagement for all parts of society, including provinces and territories, cities, indigenous people, youth and businesses. ਉਹਨੇ net zero ਦੀ detail ਕਹਿੰਦੇ ਆ ਕੀ ਹੈ। ਕਹਿੰਦੇ achieving net zero emissions mean our economy either emits no greenhouse gas emissions or offsets its emissions, for example, through actions such as tree planting or employing technologies that can capture carbon before it is released into the air. This is essential to keeping the world safe and livable for our kids and grandkids. यार कितों net zero ले आएंगे? एमिशन ਨੂੰ ਸਾਹਮਣਾ ਕਿ ਸੌਖਾ ਕੰਮ ਥੋੜੀ ਹੈ। ਜੇ ਦਰਖਤ ਉਗਾਉਣੇ ਸ਼ੁਰੂ ਕਰ ਦਿੱਤੇ ਤੇ ਬਿਲਡਰ ਕਿੱਥੇ ਜਾਣਗੇ? ਬਿਲਡਰ ਤਾਂ ਜ਼ਮੀਨਾਂ ਪੱਟੀ ਜਾਂਦੇ। ਮਕਾਨ ਕਿੱਦਾਂ ਬਣਨੇ? 3 ਮਿਲੀਅਨ 4 ਮਿਲੀਅਨ ਜਿਹੜੇ ਮਕਾਨ ਸਰਕਾਰ ਨੇ ਬਣਾਉਣੇ ਆ, ਉਹ ਹਵਾ ਥੋੜੀ ਬਣਾ ਦੇਣੇ ਆ। ਚਲੋ ਦੂਸਰੇ ਗ੍ਰਹਿ ਦੇ ਉੱਤੇ ਸ਼ਾਇਦ ਜਾ ਕੇ ਸਾਨੂੰ ਥੋੜਾ ਜਿਹਾ ਸਕੂਨ ਮਿਲੇਗਾ, ਕਿਉਂਕਿ ਉੱਥੇ ਮੈਨੂੰ ਲੱਗਦਾ ਕਿ ਸਾਰੀ ਕਹਾਣੀ ਜਿਹੜੀ ਹੈ ਉੱਤੇ ਹੀ ਲਿਖੀ ਹੈ। ਜੇ ਤੁਸੀਂ ਚੰਦਰਮਾ ਦੇ ਉੱਤੇ ਜਾਂ ਕਿਸੇ ਹੋਰ ਗ੍ਰਹਿ ਤੇ ਮਕਾਨ ਲੈਣਾ ਚਾਹੁੰਦੇ ਹੋ ਤਾਂ ਉੱਥੋਂ ਦੇ ਲੋਕਲ ਏਜੰਟ ਨਾਲ ਕਨੈਕਸ਼ਨ ਤੁਸੀਂ ਬਹਾਲ ਕਰ ਲਓ। ਸੌਰੀ, ਕਈ ਵਾਰੀ ਮੈਂ ਥੋੜਾ ਮਜ਼ਾਕ ਕਰ ਜਾਂਦਾ ਤੇ ਉਹਨੂੰ ਤੁਸੀਂ ਥੋੜਾ ਜਿਹਾ ਲਾਈਟਲੀ ਲਿਆ ਕਰੋ। ਕੈਨੇਡਾ ਨੇ ਕਹਿੰਦਾ ਜੀ ਸ਼ਿਰਕਤ ਕੀਤੀ ਹੈ ਉਹਨਾਂ 120 ਹੋਰ ਦੇਸ਼ਾਂ ਦੇ ਨਾਲ, ਜਿਨ੍ਹਾਂ ਨੇ ਕਿਹਾ ਜੀ ਸੀ ਨੈਟ ਜ਼ੀਰੋ ਐਮਿਸ਼ਨ 2050 ਦੇ ਵਿੱਚ ਲੈ ਕੇ ਹੀ ਆਣੀ ਹੈ। 2050 ਜਿਹੜਾ ਸਾਡੇ ਕੋਲ ਇਸ ਵਕਤ ਕੋਈ 28 ਕੁ ਸਾਲ ਪਰ ਹੈ। ਮੈਨੂੰ ਲੱਗਦਾ ਹੈ ਕਿ ਸਾਡੀ ਉਮਰ ਕਾਲ ਦੇ ਵਿੱਚ ਮੈਂ ਦੇਖ ਸਕੂੰਗਾ 28 ਕੁ ਸਾਲ ਤਾਂ ਹਲੇ ਘੱਟੋ ਘੱਟ, ਯਾਰ ਇੰਨੀ ਜਲਦੀ ਤਾਂ ਆਪਾਂ ਜਾਂਦੇ ਨਹੀਂ। including all other G7 nations, UK, US, Germany, Italy, France and Japan. 120 ਕੰਟਰੀਆਂ ਦੇ ਵਿੱਚ G7 ਕੰਟਰੀਆਂ ਵੀ ਹੈਗੀਆਂ। A large number of provinces and cities have already made net zero by 2050 commitments, including Gulf, ਨੇੜੇ ਹੀ ਆਪਣੇ, Vancouver, Hamilton, Toronto, Halifax, Toronto, 2050, come on man. Newfoundland and Labrador and most recently Quebec. Commitment है कीतियां ले, असर नहीं होया, एक्शन नहीं क्यों होया। Prince Edward Island has also pledged to reach net zero greenhouse gas emission by 2040. Nova Scotia and British Columbia have put into place or plan to put into place provincial net zero by 2050 legislation. Canada ਕਹਿੰਦਾ net zero ਤੇ ਜਾਣ ਨੂੰ ਬੜਾ ਗਰਮ ਹੈ। Canadian Net Zero Emission Accountability Act, which became law on June 29, 2021. ਮੈਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਸੀ, ਪਰ ਚਲੋ ਪਤਾ ਲੱਗ ਗਿਆ
2021 ਜੂਨ 29 ਨੂੰ ਕਹਿੰਦੇ ਇੱਕ ਕੈਨੇਡੀਅਨ ਨੈਟ ਜ਼ੀਰੋ ਐਮਿਸ਼ਨ ਅਕਾਊਂਟੇਬਿਲਟੀ ਸੈੱਟ ਹੋਈ ਸੀ। ਪਰ ਜੇ 50% ਹੋਰ ਸਾਨੂੰ ਇਲੈਕਟ੍ਰਿਸਿਟੀ ਚਾਹੀਦੀ ਆ ਤੇ ਭਾਈ ਫੁੱਟਪ੍ਰਿੰਟ ਕਿੱਥੇ ਜਾਊ ਕਾਰਬਨ ਦਾ। ਇਹ ਐਕਟ ਜਿਹੜਾ ਕਹਿੰਦਾ ਇਹ ਇਨਸ਼ੋਰ ਕਰਦਾ ਟਰਾਂਸਪੇਰੈਂਸੀ ਐਂਡ ਅਕਾਊਂਟੇਬਿਲਿਟੀ as the government works to deliver on its targets. The act requires public participation and independent advice and guide the government of Canada's effort. 2030 emission reduction plan, clean air, strong economy, building on the actions in Canada's strengthened climate plan 2020 ਦਾ ਕੋਈ ਸੀਗਾ ਜੀ, and pan Canadian framework 2016 ਦਾ ਸੀਗਾ ਜੀ, and 2030 emission reduction plan 2022 ਦਾ ਹੈਗਾ ਜੀ, provides a roadmap to how Canada will meet its enhanced Paris Agreement target to reduce emissions by 40 to 45% from the 2005 levels by 2030. The Government of Canada published the country's 2030 emission reduction plan in March 2022. The plan reflects input from provinces, territories, Indigenous people, net zero advisory body, and interested Canadians on what is needed to reach Canada's more ambitious climate target of 40 to 45% emission reduction by 2030. ਰੱਬ ਭਲਾ ਕਰੇ ਜੀ। ਤੇ ਇਹ ਘਟਦੇ ਦਾ ਬਹੁਤ ਚੰਗੀ ਗੱਲ ਆ। ਇਹਨਾਂ ਨੇ ਫੰਡ ਵੀ ਇਕੱਠਾ ਕਰਨਾ ਜੀ। $8 ਬਿਲੀਅਨ ਨੈਟ ਜ਼ੀਰੋ ਐਕਸਲਰੇਟ ਫੰਡ ਜਿਹੜਾ ਉਹਨਾਂ ਨੇ ਇੱਕ ਪਾਸੇ ਲਾਂਚ ਕਰ ਦਿੱਤਾ। Algoma Steel Inc. is receiving up to $420 million from the fund to retrofit its operations and phase out coal-fired steel making process at its facility in Sault Ste. Marie, Ontario. ਇਹ ਕਹਿੰਦੇ ਜੀ 500 ਨਵੇਂ ਜੋਬਾਂ ਤੇ ਐਮਿਸ਼ਨ ਨੂੰ ਘਟਾਏਗਾ। तो $8 ਬਿਲੀਅਨ $8 ਬਿਲੀਅਨ ਉਹਨਾਂ ਨੇ ਇੱਕ ਪਾਸੇ ਰੱਖ ਦਿੱਤਾ। ਐਲਗੋਮਾ ਸਟੀਲ ਇੰਕ $420 ਮਿਲੀਅਨ ਇਹਨੂੰ ਮਿਲ ਰਿਹਾ। $420 ਮਿਲੀਅਨ ਜਿਹੜਾ ਯਾਰ ਇਹ ਤਾਂ ਚੰਗਾ ਅਮਾਊਂਟ ਹੈ। %5 ਇਹ ਲੈ ਗਏ ਆ, ਹੈ ਨਾ ਜੀ। तो चलो कहते 3 मिलियन टन की रिडक्शन होएगी, रब सुख रखे। Companies operating in Canada have an essential role to play in helping country achieve net zero emissions. The Net Zero Challenge is a voluntary initiative that encourages businesses to develop and implement credible and effective plans to transition their facilities and operations to net zero emission by 2050. Any Canadian organization can join the Net Zero Challenge. ਲਓ ਜੀ, ਇਹ ਨਵੀਂ ਗੱਲ ਹੈ ਜੀ। ਓਨਟਾਰੀਓ ਨੂੰ ਚੈਲੰਜ ਜਲਦੀ ਪੂਰਾ ਕਰਨਾ ਪੈਣਾ, ਕਿਉਂਕਿ ਓਨਟਾਰੀਓ ਦੇ ਵਿੱਚ ਕਹਿੰਦੇ ਆ એનર્ਜੀ ਰਿਸੋਰਸ ਜਿਹੜੇ ਡਿਪਲੀਟ ਹੋਣ ਵਾਲੇ ਆ। We are going to face energy crisis in 2026 which is not far. It is just 4 years away or less than 4 years away, I would say. ਆਪਾਂ ਤਾਂ ਯਾਰ ਬੜੇ ਕਲੋਜ਼ ਆ ਉਸ ਚੀਜ਼ ਦੇ, ਇੰਨੇ ਕਲੋਜ਼ ਆ ਕਿ ਅਸੀਂ ਉਸ ਸਾਲ ਨੂੰ ਟੱਚ ਕਰ ਸਕਦੇ ਹਾਂ। ਠੀਕ ਹੈ, ਹੁਣ ਇਹ ਕਿੱਦਾਂ ਲੈ ਕੇ ਆਵਾਂਗੇ? ਹੁਣ ਤੁਸੀਂ ਤਿਆਰ ਹੋ ਜਾਓ। ਪਹਿਲਾਂ ਤਾਂ ਮੌਰਗੇਜ ਨੇ ਮਾਰਿਆ, ਜਦੋਂ ਮੌਰਗੇਜ ਤੋਂ ਬਚੋਗੇ, ਕਿਉਂਕਿ ਇਹਨਾਂ ਕੋਲ ਹੋਣਾ ਕੁਛ ਨਹੀਂ ਗਾ, ਗੱਲਾਂ ਹੀ ਨੇ, ਇਹ ਮੈਂ ਤੁਹਾਨੂੰ ਕਹਿ ਦਿੰਦਾ। ਤੇ ਉਸ ਤੋਂ ਬਾਅਦ ਜਿਹੜੇ ਤੁਹਾਡੇ ਬਿੱਲ ਆ ਵਧਣੇ ਆ, ਫਿਰ ਮੈਨੂੰ ਦੱਸਿਓ ਇਲੈਕਟ੍ਰਿਕ ਕਾਰਾਂ ਕਿੰਨੀਆਂ ਕੁ ਪਾਏਦਾਰ ਨੇ। 2026 ਆ ਜਾਂਦੋ, ਫਿਰ ਆਪਾਂ ਇਲੈਕਟ੍ਰਿਕ ਕਾਰ ਦੀ ਗੱਲ ਕਰਾਂਗੇ, ਇਲੈਕਟ੍ਰਿਕ ਕਾਰਾਂ ਕਿੱਥੇ ਜਾਂਦੀਆਂ। जुड़े रहो PC24 RT ਦੇ ਨਾਲ। ਅਸੀਂ ਛੋਟੀ ਜਿਹੀ ਬ੍ਰੇਕ ਲੈ ਕੇ ਤੁਹਾਡੇ ਅੱਗੇ ਫੇਰ ਆਨੇ ਆ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes,
Contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Finding an honest and diligent insurance and investment advisor is a rarity these days. If you are looking for great advice, contact Mr. Bhupendra Mane, who is the regional director of Cosmos Financial Center. They are located at Union number 830 Top Flight Drive, Mississauga. The phone number to call is 647-448-6229. Give them a call today. Is your business suffering from performance? If yes, it is the right time to call Ravinder Duggi at 416-807-7986. She will find out the weak points and the points where the performance issues are paramount and help you fix those issues. Give her a call today. Do not be late. Are you looking to buy or sell your home or any commercial real estate? If yes, call me today at 647-333-2273 or 647-328-3279. I provide services in real estate and mortgages. I am mortgage broker with Akal Mortgages Inc., where when we say yes, we stand behind our promise. Reach out to me today. Do you want to shop right without burning your pockets? If yes, please visit Monisha Discount Warehouse at 377 Burnhamthorpe Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24 RETV is heard over so many different channels. If you want to promote your business for free, call me at 647-333-2273. You can also send your artwork to contact@paulcheema.com. We are here to be partners in your business success. 647-333-2273. PC24 RTV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਸਾਡਾ ਲਾਸਟ ਸੈਗਮੈਂਟ ਜਿਹੜਾ ਅਸੀਂ ਗੱਲਾਂ ਕਰਦੇ ਹਾਂ ਐਨਰਜੀ ਦੀਆਂ ਨੈਟ ਜ਼ੀਰੋ ਐਮਿਸ਼ਨ ਦੀਆਂ ਨੈਟ ਜ਼ੀਰੋ ਐਮਿਸ਼ਨ ਅਕਾਊਂਟੇਬਿਲਿਟੀ ਐਕਟ ਜਿਹੜਾ ਹੈਗਾ ਸ਼ਾਇਦ ਮੈਂ ਪੂਰਾ ਠੀਕ ਤਰ੍ਹਾਂ ਨਹੀਂ ਬੋਲਿਆ ਇਹਨੂੰ ਇਹਦਾ ਕਿਉਂਕਿ ਬੜਾ ਕੈਨੇਡੀਅਨ ਨੈਟ ਜ਼ੀਰੋ ਐਮਿਸ਼ਨ ਅਕਾਊਂਟੇਬਿਲਿਟੀ ਐਕਟ ਹੈ ਜੀ 2021 ਨੂੰ 29 ਜੂਨ ਨੂੰ ਇਹ ਪਾਸ ਕੀਤਾ ਗਿਆ ਸੀਗਾ। ਇਹਦੇ ਹਿਸਾਬ ਨਾਲ ਗਵਰਨਮੈਂਟ ਜਿਹੜੀ ਹੈ ਕਮਿਟਡ ਹੈ ਕਿ 2050 ਤੱਕ ਪਹੁੰਚਦੇ ਇਹ ਨੈਟ ਜ਼ੀਰੋ ਐਮਿਸ਼ਨ ਆ ਜਾਏਗੀ। ਓਨਟਾਰੀਓ ਦੇ ਕੋਲ ਚੈਲੰਜ ਹੈ। ਓਨਟਾਰੀਓ ਦਾ ਪੰਗਾ ਇਹ ਹੈ ਕਿ 2026 ਤੱਕ ਇਹਦੇ ਐਨਰਜੀ ਸੋਰਸਿਸ ਵੈਸੇ ਅੰਡਰ ਸਟ੍ਰੈਸ ਡਿਪਲੀਟ ਹੋਣ ਵਾਲੇ ਆ। ਹੁਣ ਕੈਨੇਡਾ ਦੇ ਵਿੱਚ ਕਈ ਚੀਜ਼ਾਂ ਨੇ, ਆਪਾਂ ਇਹਦੀ ਡਿਟੇਲ 'ਚ ਵੀ ਗੱਲ ਕਰਾਂਗੇ। ਮੈਨੂੰ ਥੋੜ੍ਹਾ ਜਿਹਾ ਹੋਰ ਪੜ੍ਹ ਲੈਣ ਦਿਓ, ਆਪਾਂ ਕੰਮ ਕਰਕੇ ਇਹਦੇ ਸਟੱਡੀ ਕਰਕੇ ਇਹਨੂੰ ਫਿਰ ਅਸੀਂ ਗੱਲ ਕਰਾਂਗੇ ਇਹਦੇ ਉੱਤੇ। ਪਰ ਅਸੀਂ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਚਾਹੁੰਦੇ ਹਾਂ। ਅਸੀਂ ਰਿਸੈਸ਼ਨ ਬਾਰੇ ਬੜੀਆਂ ਗੱਲਾਂ ਕੀਤੀਆਂ ਕਿ ਯਾਰ ਰਿਸੈਸ਼ਨ ਦਾ ਪੰਗਾ ਬੜਾ ਪੈ ਗਿਆ। ਮੈਂ ਤੁਹਾਨੂੰ ਇੱਕ ਪੁਰਾਣੀ ਰਿਪੋਰਟ ਪੜ੍ਹ ਕੇ ਸੁਣਾਉਣਾ। ਇਹ 2007 ਦੀ ਹੈ। ਟਰਬੂਲੈਂਟ ਸਟੈਬਿਲਿਟੀ ਕੈਨੇਡਾ ਦੀ ਇਕੋਨਮੀ ਇਨ 2007। ਇਹ ਉਦੋਂ ਆਰਟੀਕਲ ਪਬਲਿਸ਼ ਹੋਇਆ ਸੀਗਾ ਜੀ ਸਟੈਟਿਸਟਿਕ ਕੈਨੇਡਾ ਦੇ ਹਵਾਲੇ ਨਾਲ। ਉਹਦੇ 'ਚ ਇਹ ਕਿਹਾ ਸੀਗਾ ਕਿ 30% of Canadians believed the economy was already in recession at the start of the year. Even in the heart of Alberta's booming economy, one newspaper noted that for many Canadians, recession is already a reality.
together with higher food and energy prices. This had analysts contemplating a return to stagflation of the 1970s. This echoed uncertainties in corporate boardrooms. Polls showed that 40% of CEOs in Canada believed a major economic downturn could be in the offing. ਇਹ ਸੀਗਾ ਜੀ 2007 ਦਾ ਆਰਟੀਕਲ April 2008 ਚ ਪਬਲਿਸ਼ ਹੋਇਆ ਸੀਗਾ ਤੇ ਇਹ ਇਕਨੋਮੀ ਜਿਹੜੀ ਹੈ 2007 ਦੇ ਬਾਰੇ ਗੱਲ ਕੀਤੀ ਸੀਗੀ। ਲੱਗਦਾ ਨਹੀਂ ਕਿ ਆਪਾਂ ਜਿਹੜੀਆਂ ਅੱਜ ਕੱਲ੍ਹ ਹੈਡਲਾਈਨ ਪੜ੍ਹ ਰਹੇ ਆ ਉਹ ਇਦਾਂ ਦੇ ਨੇ 2007 ਦੀਆਂ 2008-9 ਦੀ ਰਿਸੈਸ਼ਨ ਅਸੀਂ ਦੇਖੀ ਆ ਉਦੋਂ ਸ਼ਾਇਦ ਅਸੀਂ ਨਹੀਂ ਧਿਆਨ ਕੀਤਾ। ਹੁਣ ਜਿਹੜੀ 1996 ਦੇ ਵਿੱਚ ਮਾਰਕੀਟ ਰਿਪੋਰਟ ਟੋਰਾਂਟੋ ਰੀਜਨਲ ਰੀਅਲ ਏਸਟੇਟ ਬੋਰਡ ਵੱਲੋਂ ਰਿਲੀਜ਼ ਕੀਤੀ ਗਈ ਸੀ ਉਹਦੇ 'ਚ ਵੀ ਦੱਸਿਆ ਗਿਆ ਸੀਗਾ ਜੀ ਉਦੋਂ ਰੈਕਰਡ ਸੇਲ ਹੋਈਆਂ ਸੀਗੀਆਂ 55,779 1996 ਦੇ ਵਿੱਚ, ਠੀਕ ਹੈ ਜੀ। ਉਦੋਂ ਸਿੰਗਲ ਡਿਟੈਚ ਫੈਮਿਲੀ ਦਾ ਰੇਟ ਤਕਰੀਬਨ 2,07,000 ਦੇ ਆਸ-ਪਾਸ ਸੀਗਾ, 21-2200 ਹੁੰਦੀਆਂ ਸੀ। ਸੇਲਾਂ ਜਿਹੜੀਆਂ ਉਹ ਵਧਦੀਆਂ ਰਹਿੰਦੀਆਂ ਸੀਗੀਆਂ, ਜਿਵੇਂ ਦਸੰਬਰ 1995 ਤੋਂ ਲੈ ਕੇ ਦਸੰਬਰ 1996 ਦੇ ਵਿੱਚ ਕੋਈ 82% ਸੇਲਾਂ ਇਨਕਰੀਜ਼ ਹੋਈਆਂ। ਨਵੀਆਂ ਲਿਸਟਿੰਗ ਜਿਹੜੀਆਂ ਸੀਗੀਆਂ 3148 ਦਸੰਬਰ 1995 ਚ ਆਈਆਂ ਤੇ 3771 ਜਿਹੜੀਆਂ ਸੀ 20% ਵਧੀਆਂ। ਐਕਟਿਵ ਲਿਸਟਿੰਗ ਘਟੀਆਂ ਕਿਉਂਕਿ ਸੇਲਾਂ ਚੱਲ ਰਹੀਆਂ ਸੀਗੀਆਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਫਾਸਟ ਫੋਰਵਰਡ ਚੱਲਦੇ ਹਾਂ 2007 ਜਨਵਰੀ ਦੇ ਵਿੱਚ। ਹੁਣ ਆਪਾਂ ਰਿਸੈਸ਼ਨ ਵਾਲੇ ਪਾਸੇ ਮੂਵ ਕਰ ਰਹੇ ਹਾਂ। 2007 ਦੇ ਵਿੱਚ ਕੀ ਹੋਇਆ ਕਿ ਜਿਹੜੇ ਮਕਾਨਾਂ ਦੀ ਕੀਮਤਾਂ ਸੀਗੀਆਂ ਉਹ 3,69,450 ਸੀਗੀਆਂ ਡੀਟੈਚ ਦੀਆਂ, ਸੈਮੀ ਸੀਗੇ 2,98 3 ਲੱਖ ਦੇ ਆਲੇ ਦੁਆਲੇ, ਠੀਕ ਹੈ ਜੀ। ਉਹਦੇ 'ਚ ਜਿਹੜਾ ਰੇਟ ਆਫ ਗਰੋਥ ਉਸ ਹਿਸਾਬ ਨਾਲ ਮੈਂਸ਼ਨ ਐਵਰੇਜ ਪ੍ਰਾਈਸ ਜਿਹੜਾ ਸੀਗਾ 10% ਗਿਆ ਸੀ ਉੱਪਰ ਪਿਛਲੇ ਸਾਲ ਦੇ ਨਾਲ, ਠੀਕ ਹੈ। 2006 ਜਨਵਰੀ ਤੋਂ ਬਾਅਦ 10% ਕੀਮਤਾਂ ਵਧੀਆਂ ਸੀਗੀਆਂ 2007 ਜਨਵਰੀ ਦੇ ਵਿੱਚ, ਠੀਕ ਹੈ। ਅੱਡੋ ਅੱਡ ਰੇਟ ਆ ਬਲੇ ਸੇਲਾਂ ਸੀਗੀਆਂ 13% ਵਧੀਆਂ ਸੀਗੀਆਂ, ਨਵੀਆਂ ਲਿਸਟਿੰਗਾਂ 4% ਵਧੀਆਂ ਸੀਗੀਆਂ, ਐਕਟਿਵ ਲਿਸਟਿੰਗਾਂ ਵਧੀਆਂ ਸੀਗੀਆਂ, ਘਟੀਆਂ ਸੀ 1%, ਮਤਲਬ ਕੰਜ਼ੰਪਸ਼ਨ ਹੋ ਰਹੀ ਸੀ। ਫਾਸਟ ਫੋਰਵਰਡ ਟੂ ਜੁਲਾਈ 2007 ਦੇ ਵਿੱਚ ਕੀ ਹੋਇਆ ਕਿ ਸੇਲਾਂ 28% ਵਧੀਆਂ ਤੇ ਜਿਹੜਾ ਐਵਰੇਜ ਪ੍ਰਾਈਸ ਜਿਹੜਾ ਸੀਗਾ ਉਹ 5% ਵਧਿਆ ਪਿਛਲੇ ਸਾਲ ਨਾਲੋਂ। ਮਤਲਬ ਜੁਲਾਈ 2006 ਤੋਂ ਜੁਲਾਈ 2007 ਦੇ ਵਿੱਚ ਜਿਹੜਾ ਫਰਕ ਪਿਆ, ਨਵੀਆਂ ਲਿਸਟਿੰਗਾਂ ਦੇ ਵਿੱਚ ਕੋਈ ਨਾ ਮਾਤਰ ਹੀ ਚੇਂਜ ਆਇਆ। ਇਹ 2007 ਜੁਲਾਈ ਦੀ ਹੈ। ਜਨਵਰੀ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਜਨਵਰੀ ਦੇ ਵਿੱਚ ਵਾਧਾ 13% ਸੀਗਾ ਨਵੀਆਂ ਲਿਸਟਿੰਗਾਂ ਨਵੀਆਂ ਸੇਲਾਂ ਦੇ ਵਿੱਚ, ਤੇ ਇਹ ਸੇਲਾਂ ਵੱਧ ਗਈਆਂ 28% ਜੁਲਾਈ ਦੇ ਵਿੱਚ। ਸਤੰਬਰ ਦੇ ਵਿੱਚ ਜਾ ਕੇ ਨੰਬਰ ਆਫ ਸੇਲ ਜਿਹੜੀਆਂ ਘਟ ਗਈਆਂ 4% ਤੇ ਆ ਗਈਆਂ। ਨਵੀਆਂ ਲਿਸਟਿੰਗਾਂ ਜਿਹੜੀਆਂ ਕਿ ਉਹ ਹੁਣ ਤੱਕ ਤਕਰੀਬਨ ਵੱਧ ਰਹੀਆਂ ਸੀਗੀਆਂ, ਸਤੰਬਰ ਦੇ ਵਿੱਚ ਆ ਕੇ ਇੱਕਦਮ ਮਾਈਨਸ ਚਲੇ ਗਏ, 11% ਘਟ ਗਈਆਂ। ਨਵੀਆਂ ਲਿਸਟਿੰਗਾਂ ਵੀ ਘਟ ਗਈਆਂ, ਠੀਕ ਹੈ। ਮਕਾਨਾਂ ਦਾ ਰੇਟ 397 ਵਗੈਰਾ ਹੋ ਗਏ, ਤੇ ਜਿਹੜਾ ਰੇਟ ਸੀਗਾ ਮਕਾਨਾਂ ਦਾ ਉਹ ਪਿਛਲੇ ਸਾਲ ਨਾਲੋਂ 10% ਫੇਰ ਉੱਪਰ ਸੀ। ਦਸੰਬਰ 2007 ਨੂੰ ਕੀ ਹੋਇਆ ਕਿ ਮਕਾਨਾਂ ਦੀਆਂ ਕੀਮਤਾਂ ਜਿਹੜੀਆਂ ਨੇ ਉਹ 10% ਪਿਛਲੇ ਸਾਲ ਨਾਲੋਂ ਵਧੀਆ ਰਹੀਆਂ, ਸੇਲਾਂ 4% ਤੇ ਆ ਗਈਆਂ, ਨਵੀਆਂ ਲਿਸਟਿੰਗਾਂ 5% ਵੱਧ ਗਈਆਂ, 13% ਲਿਸਟਿੰਗਾਂ ਐਕਟਿਵ ਘਟ ਗਈਆਂ। ਲੋਕੀ ਮਤਲਬ ਬਾਏ ਕਰਦੇ ਸੀਗੇ, ਐਕਟੀਵਿਟੀ ਚੱਲਦੀ ਸੀਗੀ। ਫਿਰ ਆਇਆ ਤੁਹਾਡਾ ਜਨਵਰੀ ਦੇ ਵਿੱਚ ਸੇਲਾਂ ਦੀ ਗਿਣਤੀ ਜਿਹੜੀ ਹੈ 2% ਘਟ ਗਈ। ਜਨਵਰੀ ਮਹੀਨਾ ਇਦਾਂ ਦਾ ਕਿ ਰੂਟੀਨ 'ਚ ਸੇਲਾਂ ਘੱਟ ਹੁੰਦੀਆਂ, ਨਵੀਆਂ ਲਿਸਟਿੰਗਾਂ ਵੀ ਘਟ ਗਈਆਂ, ਐਕਟਿਵ ਲਿਸਟਿੰਗਾਂ ਵੀ ਘਟ ਗਈਆਂ, ਐਵਰੇਜ ਜਿਹੜਾ ਡੀਟੈਚ ਪ੍ਰਾਈਸ ਸੀ ਉਹ ਵੀ ਡ੍ਰੌਪ ਹੋਇਆ, ਘਟਿਆ, ਕੋਈ 8% ਆ ਗਿਆ, ਵਧਿਆ ਜਿਹੜਾ ਪਿਛਲੇ ਸਾਲ ਨਾਲੋਂ। ਮਤਲਬ ਜਨਵਰੀ 2007 ਤੋਂ 2008 ਦੇ ਵਿੱਚ 8% ਘਟਿਆ। ਫਿਰ ਫਰਵਰੀ ਦੇ ਵਿੱਚ ਦਸੰਬਰ ਦੇ ਵਿੱਚ ਜਿਹੜੀਆਂ ਸੇਲਾਂ ਸੀ 2,577 ਰਹਿ ਗਈਆਂ 2007 ਦੇ ਨਾਲੋਂ,
45% ਸੇਲਾਂ ਘਟ ਗਿਆ ਰਿਸੈਸ਼ਨ 45% ਸੇਲਾਂ ਘਟ ਗਈਆਂ ਤੇ 2% ਨਵੀਆਂ ਲਿਸਟਿੰਗਾਂ ਵਧੀਆਂ ਐਕਟਿਵ ਲਿਸਟਿੰਗਾਂ ਵੱਧ ਗਈਆਂ ਕਿਉਂਕਿ ਮਕਾਨ ਨਹੀਂ ਸੀ ਵਿਕ ਰਹੇ ਡੇਜ਼ ਔਨ ਮਾਰਕੀਟ ਵੱਧ ਗਏ 29% ਇਨਕਰੀਜ਼ ਹੋ ਗਏ ਠੀਕ ਹੈ ਸੋ ਮੈਂ ਤੁਹਾਨੂੰ ਮਕਾਨਾਂ ਦੀਆਂ ਕੀਮਤਾਂ 3 ਲੱਖ ਤੇ ਆ ਗਈਆਂ ਹੁਣ ਕਿੱਥੇ ਤੇ ਜਨਵਰੀ ਆਪਣਾ ਜੁਲਾਈ 2007 ਦੇ ਵਿੱਚ 385 ਦਾ ਮਕਾਨ ਦਾ ਰੇਟ ਸੀਗਾ ਸਤੰਬਰ ਦੇ ਵਿੱਚ 397 ਸੀਗਾ ਦਸੰਬਰ 2007 ਦੇ ਵਿੱਚ 4 ਲੱਖ ਤੇ 3000 ਡਿਟੇਲਸ ਦੀ ਗੱਲ ਕਰ ਰਹੇ ਹਾਂ ਇਕੱਲਾ ਫਿਰ ਇਹ ਜਨਵਰੀ 2008 'ਚ ਘਟ ਗਿਆ 390 ਤੇ ਆਇਆ ਫਿਰ 390 ਤੇ ਆਇਆ ਫਿਰ 3 ਲੱਖ ਤੇ ਆਇਆ ਦਸੰਬਰ 2008 ਦੇ ਵਿੱਚ 4,03,000 ਤੋਂ ਦਸੰਬਰ 2007 'ਚ ਘਟ ਕੇ ਇਹ ਚਲਾ ਗਿਆ 3 ਲੱਖ ਦੇ ਉੱਤੇ ਲੱਗਦਾ ਨਾ ਸਿਮਿਲਰਿਟੀ ਕੁਝ ਅੱਜ ਕੱਲ੍ਹ ਦੇ ਹਿਸਾਬ ਨਾਲ ਠੀਕ ਹੈ ਫਿਰ ਫਰਵਰੀ ਦੇ ਵਿੱਚ ਪ੍ਰਾਈਸ ਡਿਟੇਲ ਦਾ ਫਿਰ ਵੱਧ ਗਿਆ 3 ਲੱਖ ਤੋਂ 370 ਤੇ ਚਲਾ ਗਿਆ ਸੇਲਾਂ ਫਿਰ ਵੀ ਘਟੀਆਂ ਰਹੀਆਂ 32% 11% ਨਿਊ ਲਿਸਟਿੰਗ ਘਟੀਆਂ ਸੋ ਕਹਿਣ ਦਾ ਮਤਲਬ ਇਹ ਹੈ ਕਿ ਕੋਈ ਐਡੀ ਵੱਡੀ ਪਹਾੜ ਨਹੀਂ ਟੁੱਟਦਾ ਮਾਰਕੀਟ ਉੱਦਾਂ ਦੀ ਹੈ ਇਹ ਡਾਟਾ ਮੈਂ ਤੁਹਾਡੇ ਨਾਲ ਕੱਲ ਥੋੜਾ ਜਿਹਾ ਹੋਰ ਡਿਸਕਸ ਕਰੂੰਗਾ ਆਪਾਂ ਇਹਨਾਂ ਤੇ ਸੇਵ ਕੀਤਾ ਹੋਇਆ ਕੱਲ ਇਹਦੇ ਬਾਰੇ ਆਪਣੀ ਹੋਰ ਤੇ ਗੱਲ ਹੋਣੀ ਹੈ ਤੇ ਤੁਸੀਂ ਇਹ ਦੇਖਣਾ ਕਿ ਇਹ ਕੋਈ ਅਜੀਬ ਗੱਲ ਨਹੀਂ ਇਹ ਹੋ ਚੁੱਕੀ ਆ ਹੁੰਦੀ ਰਹਿਣੀ ਆ ਤੁਸੀਂ ਮਕਾਨ ਬਾਏ ਕਰਨਾ ਰਾਈਟ ਟਾਈਮ ਉਦੋਂ ਹੈ ਜਦੋਂ ਤੁਸੀਂ ਬਾਏ ਕਰ ਸਕਦੇ ਹੋ ਐਨੀਵੇਜ਼ ਸਾਨੂੰ 1 ਘੰਟਾ ਬਰਦਾਸ਼ਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਅਸੀਂ ਫਿਰ ਆਪਣਾ ਕੁਐਸਚਨ ਰਿਪੀਟ ਕਰਾਂਗੇ ਤੁਸੀਂ ਸਾਨੂੰ ਵਿਟੀਐਸਟ ਫਨੀਐਸਟ ਤੇ ਮੋਸਟ ਕ੍ਰੀਏਟਿਵ ਰਿਪਲਾਈ ਦੇਣਾ ਗਲਤ ਠੀਕ ਦੀ ਪਰਵਾਹ ਨਹੀਂ ਕਰਨੀ ਉਹ ਕੁਐਸਚਨ ਇਹ ਹੈ ਕਿ ਵਾਟ ਇਜ਼ ਦ ਈਜ਼ੀਐਸਟ ਟੂ ਪਿਕ what is the easiest to pick ਜਵਾਬ ਤੁਹਾਡੇ ਸਾਡੇ ਕੋਲ 30 ਸਤੰਬਰ ਤੋਂ ਪਹਿਲਾਂ ਆ ਜਾਣੇ ਚਾਹੀਦੇ ਆ ਅਨਾਉਂਸਮੈਂਟ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਕਰਾਂਗੇ ਜੇ ਕੋਈ ਜਵਾਬ ਸਾਡੇ ਕੋਲ ਆਏ ਜੇ ਨਹੀਂ ਹੈ ਤੇ ਤੁਹਾਡੀ ਮਰਜ਼ੀ ਜੇ ਆਏ ਤਾਂ ਕੋਈ ਨਾ ਕੋਈ ਬੰਦਾ ਇਹਨੂੰ ਜ਼ਰੂਰ ਜਿੱਤ ਜਾਊਗਾ ਜਾਣ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਪਰਿਵਾਰਾਂ ਨਾਲ ਆਪਣਾ ਉਹਨਾਂ ਦੁੱਖ ਸ਼ਰੀਕ ਹੋਵਾਂਗੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜੀ ਗਵਾ ਲਏ ਪਰਮਾਤਮਾ ਵਿਚਲੀ ਰੂਹ ਨੂੰ ਸ਼ਾਂਤੀ ਬਖਸ਼ੇ ਤੁਹਾਨੂੰ ਤਾਕਤ ਬਖਸ਼ੇ ਤੁਸੀਂ ਇਸ ਸਦਮੇ ਤੋਂ ਉੱਭਰ ਕੇ ਆਓ ਆਗਿਆ ਦਿਓ ਕੱਲ 10:30 ਵਜੇ ਤੁਹਾਡੇ ਨਾਲ ਫਿਰ ਮੁਲਾਕਾਤ ਹੋਏਗੀ ਤਦ ਤੱਕ ਸਤਿ ਸ੍ਰੀ ਅਕਾਲ ਜੈ ਹਿੰਦ